ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਤਿ ਸ਼੍ਰੀ ਅਕਾਲ ਬੁਲਾ ਸਾਰਿਆਂ ਨੂੰ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਵੈਲਕਮ ਹੈ ਜੀ ਆਪਣੇ ਚੈਨਲ 'ਤੇ। ਅੱਜ ਆਪਾਂ ਤੁਹਾਡੇ ਨਾਲ ਜਿਹੜੀ ਰੈਸਪੀ ਸ਼ੇਅਰ ਕਰਨ ਜਾ ਰਹੇ ਹਾਂ ਜੀ, ਸਾਰਿਆਂ ਦੀ ਫੇਵਰੇਟ ਆਈਸਕ੍ਰੀਮ ਦੀ ਰੈਸਪੀ। ਇਹ ਆਪਾਂ ਮੈਂਗੋ ਆਈਸਕ੍ਰੀਮ ਬਣਾਵਾਂਗੇ, ਬਹੁਤ ਈਜ਼ੀ ਤਰੀਕੇ ਨਾਲ ਬਣਾਵਾਂਗੇ ਅਤੇ ਘਰ ਵਿੱਚ ਹੀ ਜਿਹੜਾ ਸਾਰਾ ਸਮਾਨ ਅਵੇਲੇਬਲ ਹੁੰਦਾ ਆਪਾਂ ਨੂੰ, ਉਹਦੇ ਨਾਲ ਆਪਾਂ ਬਣਾਵਾਂਗੇ ਅਤੇ ਬਣਾਵਾਂਗੇ ਵੀ ਬਿਲਕੁਲ ਜਿਵੇਂ ਮਾਰਕੀਟਸ ਮਿਲਦੀ ਆ ਆਪਾਂ ਨੂੰ। ਬਹੁਤ ਵਧੀਆ ਫਲੇਵਰ ਆਊਗਾ। ਅਤੇ ਚਲੋ ਜੀ ਫਿਰ ਆਪਾਂ ਕਿਚਨ ਦੇ ਵਿੱਚ ਚੱਲਦੇ ਹਾਂ ਅਤੇ ਫਟਾਫਟ ਜਿਹੜੀ ਆਪਾਂ ਮੈਂਗੋ ਆਈਸਕ੍ਰੀਮ ਬਣਾਉਣੀ ਹੈ। ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਅਤੇ ਜੇ ਆਪਣੇ ਘਰ ਇਸ ਰੈਸਪੀ ਨੂੰ ਟਰਾਈ ਕਰਦੇ ਹੋ ਤਾਂ ਤੁਸੀਂ ਇਹ ਜਿਹੜਾ ਮੈਨੂੰ ਕਮੈਂਟ ਕਰਕੇ ਜ਼ਰੂਰ ਨੀਚੇ ਦੱਸਿਆ ਕਰੋ ਵੀ ਅਸੀਂ ਟਰਾਈ ਕੀਤੀ ਅਤੇ ਇਸ ਤਰ੍ਹਾਂ ਦੀ ਰੈਸਪੀ ਹੈ, ਇਸ ਤਰ੍ਹਾਂ ਦਾ ਟੇਸਟ ਆਇਆ ਰੈਸਪੀ ਦਾ। ਸੋ ਥੈਂਕ ਯੂ ਸੋ ਮਚ ਜੀ। ਵੀਡੀਓ ਇੰਜੋਏ ਕਰੋ ਜੀ। ਚਲੋ ਫਿਰ ਕਿਚਨ ਦੇ ਵਿੱਚ ਚੱਲਦੇ ਹਾਂ। ਦੇਖੋ ਜੀ, ਆਪਾਂ ਜਿਹੜੀ ਮੈਂਗੋ ਆਈਸਕ੍ਰੀਮ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਕਾਸਟਰਡ ਵਾਲਾ ਜਿਹੜਾ ਦੁੱਧ ਰੈਡੀ ਕਰਨਾ ਹੈ। ਕਾਸਟਰਡ ਪਾ ਕੇ ਦੁੱਧ ਦੇ ਵਿੱਚ ਅਤੇ ਇਸ ਤਰ੍ਹਾਂ ਦੁੱਧ ਤਿਆਰ ਕਰ ਲੈਣਾ ਜਿੰਨੇ ਕੁ ਦੁੱਧ ਦੀ ਆਈਸਕ੍ਰੀਮ ਬਣਾਉਣੀ ਹੈ। ਸੋ ਇਸ ਤਰ੍ਹਾਂ ਆਪਾਂ ਰੈਡੀ ਕਰ ਲਿਆ। ਇਹਨੂੰ ਆਪਾਂ ਰੂਮ ਟੈਂਪਰੇਚਰ 'ਤੇ ਠੰਡਾ ਕਰ ਲਿਆ, ਯਾਨੀ ਕਿ ਪੱਖੇ ਥੱਲੇ ਰੱਖ ਕੇ ਤੁਸੀਂ ਇਹਨੂੰ ਠੰਡਾ ਕਰ ਸਕਦੇ ਹੋ। ਫਰਿੱਜ ਦੇ ਵਿੱਚ ਨਾ ਰੱਖੋ। ਸੋ ਹਲਕਾ ਜਿਹਾ ਇਹ ਗਰਮ ਹੈ ਅਤੇ ਹਲਕਾ ਜਿਹਾ ਠੰਡਾ ਹੈਗਾ, ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ। ਇਸ ਤਰ੍ਹਾਂ ਦਾ ਏਅਰ ਟਾਈਟ ਕੰਟੇਨਰ ਲੈ ਲਾਂਗੇ। ਇਹ ਸਿਰਫ ਆਪਣਾ ਕਾਸਟਰਡ ਵਾਲਾ ਦੁੱਧ ਹੀ ਹੈ ਜੇ ਇਕੱਲਾ। ਇਹਨੂੰ ਆਪਾਂ ਫਰਿੱਜ ਦੇ ਵਿੱਚ ਰੱਖਾਂਗੇ ਏਅਰ ਟਾਈਟ ਕੰਟੇਨਰ ਦੇ ਵਿੱਚ ਪਾ ਕੇ। ਅਤੇ ਇਸ ਤਰ੍ਹਾਂ ਤੁਸੀਂ ਐਲੂਮੀਨੀਅਮ ਫੋਇਲ ਨਾਲ ਜਾਂ ਇਸ ਤਰ੍ਹਾਂ ਦੇ ਪੇਪਰ ਨਾਲ ਹੈ ਜਿਹੜਾ ਇਹਨੂੰ ਕਵਰ ਕਰਕੇ ਅਤੇ ਢੱਕਣ ਲਗਾ ਕੇ ਚੰਗੀ ਤਰ੍ਹਾਂ ਇਹਨੂੰ ਆਪਾਂ ਫਰਿੱਜ ਦੇ ਵਿੱਚ ਰੱਖ ਦਿਆਂਗੇ। 3-4 ਘੰਟਿਆਂ ਲਈ ਆਪਾਂ ਰੱਖ ਸਕਦੇ ਹਾਂ, ਮਤਲਬ ਜਦੋਂ ਤੱਕ ਹੈ ਜਿਹੜੀ ਆਪਣੀ ਆਈਸਕ੍ਰੀਮ ਹੈ ਹਲਕੀ ਹਲਕੀ ਜੰਮ ਨਹੀਂ ਜਾਂਦੀ। ਅਤੇ ਇਹਦੇ ਨਾਲ ਕੀ ਹੋਊਗਾ ਵੀ ਢੱਕਣ ਤੁਸੀਂ ਇਸ ਤਰ੍ਹਾਂ ਲਗਾਓਗੇ ਅਤੇ ਪੇਪਰ ਨਾਲ ਕਵਰ ਕਰੋਗੇ ਵੀ ਜਿਹੜੀ ਅੰਦਰ ਏਅਰ ਬਬਲਸ ਬਣਨਗੇ ਉਹ ਬਾਹਰ ਨਹੀਂ ਨਿਕਲਣੇ ਚਾਹੀਦੇ ਅਤੇ ਬਾਹਰਲੇ ਜਿਹੜੀ ਹਵਾ ਉਹ ਅੰਦਰ ਨਹੀਂ ਜਾਣੀ ਚਾਹੀਦੀ। ਅਤੇ ਦੇਖੋ ਜੀ, ਇੰਨੇ ਘੰਟਿਆਂ ਬਾਅਦ ਹੈ ਇਹ ਜਿਹੜਾ 3 ਤੋਂ 4 ਘੰਟਿਆਂ ਬਾਅਦ ਆਪਣਾ ਇਸ ਤਰ੍ਹਾਂ ਆਈਸਕ੍ਰੀਮ ਹੈ ਜਿਹੜੀ ਰੈਡੀ ਹੋ ਚੁੱਕੀ ਹੈ। ਵੀ ਹਜੇ ਪੂਰੀ ਰੈਡੀ ਨਹੀਂ ਹੋਈ ਆਈਸਕ੍ਰੀਮ ਬਣਾਉਣ ਵਾਸਤੇ। ਜਿਹੜਾ ਆਪਣਾ ਦੇਖੋ ਇਹ ਨੋਰਮਲ ਜਿਹੜੀ ਕਾਸਟਰਡ ਦੀ ਆਈਸਕ੍ਰੀਮ ਬਣ ਚੁੱਕੀ ਹੈ। ਸੋ ਇਸ ਤਰ੍ਹਾਂ ਇਹ ਜ਼ਿਆਦਾ ਵੀ ਨਹੀਂ ਜੰਮੀ ਅਤੇ ਇਸ ਤਰ੍ਹਾਂ ਹਲਕੀ ਹਲਕੀ ਜਿਹੜੀ ਤੁਸੀਂ ਜਮਾ ਲੈਣੀ ਹੈ। ਹੁਣ ਆਪਾਂ ਇਸ ਤਰ੍ਹਾਂ ਜਿਹੜੀ ਇਹ ਕਾਸਟਰਡ ਦੀ ਆਈਸਕ੍ਰੀਮ ਜਮਾ ਲਈ ਹੈ ਇਕੱਲੇ ਕਾਸਟਰਡ ਵਾਲੇ ਦੁੱਧ ਦੀ, ਇਹਨੂੰ ਆਪਾਂ ਇਸ ਤਰ੍ਹਾਂ ਜਿਹੜਾ ਏਅਰ ਟਾਈਟ ਕੰਟੇਨਰ ਦੇ ਵਿੱਚੋਂ ਇੱਕ ਖੁੱਲ੍ਹੇ ਬਰਤਨ ਦੇ ਵਿੱਚ ਕੱਢ ਲਵਾਂਗੇ। ਅਤੇ ਇਹਨੂੰ ਇਸ ਤਰ੍ਹਾਂ ਇੱਕ ਬਾਉਲ ਦੇ ਵਿੱਚ ਕੱਢ ਲਾਂਗੇ ਆਪਾਂ, ਖੁੱਲ੍ਹੇ ਭਾਂਡੇ ਦੇ ਵਿੱਚ ਕੱਢ ਲਾਂਗੇ ਇਸ ਤਰ੍ਹਾਂ। ਚਾਹੇ ਤੁਸੀਂ ਸਟੀਲ ਦਾ ਭਾਂਡਾ ਲੈ ਲਓ। ਅਤੇ ਮੈਂਗੋ ਆਈਸਕ੍ਰੀਮ ਬਣਾਉਣ ਵਾਸਤੇ ਜਿਹੜੀ ਮੈਂ ਮੈਂਗੋ ਦੀ ਪਿਊਰੀ ਇੱਥੇ ਪਹਿਲਾਂ ਹੀ ਬਣਾ ਕੇ ਰੱਖ ਲਈ ਸੀ। ਮਿਕਸੀ ਵਾਲੇ ਜੱਗ ਦੇ ਵਿੱਚ ਤੁਸੀਂ ਬਣਾ ਕੇ ਰੱਖ ਸਕਦੇ ਹੋ, ਜਾਂ ਮੈਂਗੋ ਨੂੰ ਛਿੱਲ ਕੇ ਤੁਸੀਂ ਚਮਚ ਦੀ ਮਦਦ ਨਾਲ ਵੀ ਇਹਦੀ ਪਿਊਰੀ ਹੈ ਜਿਹੜੀ ਬਣਾ ਸਕਦੇ ਹੋ। ਸੋ ਇਹ ਆਪਾਂ ਥੋੜ੍ਹੀ ਥੋੜ੍ਹੀ ਕਰਕੇ ਇਹਦੇ ਵਿੱਚ ਪਾਈ ਚੱਲਾਂਗੇ ਯਾਨੀ ਕਿ। ਅਤੇ ਫਿਰ ਆਪਾਂ ਵਿਸਕਰ ਦੀ ਮਦਦ ਨਾਲ ਜਿਹੜਾ ਇਹਨੂੰ ਚੰਗੀ ਤਰ੍ਹਾਂ ਵਿਸਕ ਕਰਾਂਗੇ। ਬਹੁਤ ਹੀ ਮਿੱਠੇ ਅੰਬਾਂ ਦੀ ਜਿਹੜੀ ਆਈਸਕ੍ਰੀਮ ਆਪਾਂ ਬਣਾ ਰਹੇ ਹਾਂ, ਤੁਸੀਂ ਖੱਟ ਮਿੱਠੇ ਅੰਬਾਂ ਦੀ ਆਈਸਕ੍ਰੀਮ ਵੀ ਬਣਾ ਸਕਦੇ ਹੋ। ਜਿਵੇਂ ਥੋੜ੍ਹਾ ਜਿਹਾ ਖੱਟਾ ਫਲੇਵਰ ਹੁੰਦਾ ਅੰਬਾਂ ਦਾ, ਥੋੜ੍ਹਾ ਜਿਹਾ ਮਿੱਠਾ, ਸੋ ਉਹਦੇ ਨਾਲ ਵੀ ਟੇਸਟ ਜਿਹੜਾ ਆਈਸਕ੍ਰੀਮ ਦਾ ਵਧੀਆ ਆਉਂਦਾ। ਅਤੇ ਇਸ ਤਰ੍ਹਾਂ ਜੀ ਬੀਟਰ ਦੀ ਮਦਦ ਨਾਲ ਆਪਾਂ ਬੀਟ ਕਰਾਂਗੇ ਇਹਨੂੰ। ਆਪਾਂ 1-2 ਚਮਚ ਪਾ ਲਾਂਗੇ ਵਿੱਚ ਪਿਊਰੀ ਦੇ, ਅਤੇ ਉਸ ਤੋਂ ਬਾਅਦ ਆ ਜਿਹੜਾ ਫਿਰ ਇਹਨੂੰ ਬੀਟ ਕਰਾਂਗੇ। ਇਸੇ ਤਰ੍ਹਾਂ ਪਹਿਲਾਂ ਆਪਾਂ 1-2 ਮਿੰਟ ਹੈ ਬਿਲਕੁਲ ਸਪੀਡ 'ਤੇ ਹੈ ਜਿਹੜਾ, ਯਾਨੀ ਕਿ ਸਲੋ ਟੂ ਮੀਡੀਅਮ ਸਪੀਡ 'ਤੇ ਇਹਨੂੰ ਇਸ ਤਰ੍ਹਾਂ ਬੀਟ ਕਰਾਂਗੇ। ਅਤੇ ਉਸ ਤੋਂ ਬਾਅਦ ਆ ਜਿਹੜਾ ਆਪਾਂ ਸਪੀਡ ਹੈ ਫੁੱਲ ਕਰ ਦਿਆਂਗੇ। ਸੋ ਇਹਨੂੰ ਚੰਗੀ ਤਰ੍ਹਾਂ ਬੀਟ ਕਰ ਲਾਂਗੇ ਆਪਾਂ ਵੀ ਇਹਦੇ ਵਿੱਚ ਜਿਹੜੀ ਏਅਰ ਆ ਉਹ ਭਰ ਜੇ ਅਤੇ ਆਪਣੀ ਆਈਸਕ੍ਰੀਮ ਹੈ ਜਿਹੜੀ ਬਹੁਤ ਹੀ ਵਧੀਆ ਅਤੇ ਸੋਫਟ ਬਣੇ। ਅਤੇ ਦੇਖੋ ਜੀ, ਇਸ ਤਰ੍ਹਾਂ ਜਿਹੜੀ ਆਪਣੀ ਆਈਸਕ੍ਰੀਮ ਜਮਾਉਣ ਵਾਸਤੇ ਹੈ ਮੈਂਗੋ ਵਾਲੀ ਪਿਊਰੀ ਪਾ ਕੇ ਆਪਣਾ ਜਿਹੜਾ ਦੁੱਧ ਆਪਾਂ ਰੈਡੀ ਕਰ ਲਿਆ। ਅਤੇ ਹੁਣ ਇਹਨੂੰ ਇਸ ਤਰ੍ਹਾਂ ਜਿਹੜਾ ਆਪਾਂ ਹੈ ਉਸੇ ਏਅਰ ਟਾਈਟ ਕੰਟੇਨਰ ਦੇ ਵਿੱਚ ਹੈ ਜਿਹੜਾ ਕੱਢ ਦਿਆਂਗੇ। ਅਤੇ ਦੇਖੋ ਤੁਹਾਨੂੰ ਬਰੀਕ ਬਰੀਕ ਹੈ ਜਿਹੜੇ ਇਹਦੇ ਵਿੱਚ ਏਅਰ ਬਬਲਸ ਦਿਖ ਰਹੇ ਆ। ਬਿਲਕੁਲ ਇਸ ਤਰ੍ਹਾਂ ਦਾ ਜਿਹੜਾ ਤੁਹਾਡਾ ਇਹ ਮਿਕਸਚਰ ਹੈ ਹੋਣਾ ਚਾਹੀਦਾ ਆਈਸਕ੍ਰੀਮ ਜਮਾਉਣ ਵਾਸਤੇ, ਤਾਂ ਹੀ ਆਈਸਕ੍ਰੀਮ ਹੈ ਜਿਹੜੀ ਬਹੁਤ ਵਧੀਆ ਬਣੂਗੀ। ਸੋ ਸਾਰੇ ਮਿਕਸਚਰ ਨੂੰ ਆਪਾਂ ਇਹਦੇ ਵਿੱਚ ਕੱਢ ਦਿਆਂਗੇ ਅਤੇ ਇਹਨੂੰ ਆਪਾਂ ਜਿਹੜਾ ਜੰਮਣ ਵਾਸਤੇ ਹੈ ਫਰਿੱਜ ਦੇ ਵਿੱਚ ਬਣਨ ਵਾਸਤੇ ਆਪਾਂ ਰੱਖ ਦਿਆਂਗੇ।
ਕਈ ਕਮੈਂਟ ਆਉਂਦੇ ਆ ਵੀ ਜੀ ਉੱਪਰ ਰੱਖਣਾ ਹੈ ਕਿ ਵੀ ਨੀਚੇ ਵਾਲੀ ਫ੍ਰਿਜ ਦੇ ਵਿੱਚ ਰੱਖਣਾ, ਜਿੱਥੇ ਆਪਾਂ ਬਰਫ਼ ਜੰਮਣ ਵਾਸਤੇ ਰੱਖਦੇ ਹਾਂ ਜੀ ਆਪਾਂ ਉਸ ਜਗ੍ਹਾ 'ਤੇ ਰੱਖਾਂਗੇ ਇਹਨੂੰ। ਤੇ ਹੁਣ ਆਪਾਂ ਇਸ ਤਰ੍ਹਾਂ ਪੇਪਰ ਲਗਾ ਦਾਂਗੇ ਇਹਦੇ ਉੱਪਰ। ਐਲੂਮੀਨੀਅਮ ਪੇਪਰ ਤੁਸੀਂ ਲਗਾ ਸਕਦੇ ਹੋ ਜਾਂ ਇਸ ਤਰ੍ਹਾਂ ਦਾ ਕੋਈ ਵੀ ਪੇਪਰ ਹੈ ਜਿਹੜਾ ਤੁਸੀਂ ਇਸ ਤਰ੍ਹਾਂ ਲਗਾ ਸਕਦੇ ਹੋ। ਬਿਲਕੁਲ ਜਿਹੜਾ ਟੱਚ ਕਰਨਾ ਚਾਹੀਦਾ ਇਸ ਕਰੀਮ ਵਾਲੇ ਮਿਕਸਚਰ ਨੂੰ, ਤੇ ਉੱਪਰ ਨਹੀਂ ਲਗਾਉਣਾ ਪੇਪਰ। ਸੋ ਇਹਨੂੰ ਜਿਹੜਾ ਢੱਕਣ ਬੰਦ ਕਰਕੇ ਚੰਗੀ ਤਰ੍ਹਾਂ ਜਿਹੜਾ ਆਪਾਂ 4 ਤੋਂ 5 ਘੰਟੇ ਰੱਖ ਦਿਆਂਗੇ, ਜਾਂ ਤੁਸੀਂ ਓਵਰਨਾਈਟ ਵੀ ਰੱਖ ਸਕਦੇ ਹੋ। ਤੇ ਫਿਰ ਉਸ ਤੋਂ ਬਾਅਦ ਜਿਹੜੀ ਆਪਣੀ ਆਈਸਕ੍ਰੀਮ ਹੈ ਬਿਲਕੁਲ ਹੈ ਜਿਹੜੀ ਰੈਡੀ ਹੋ ਜੂਗੀ। ਤੇ ਜਮਾਉਣੀ ਜਦੋਂ ਤੁਸੀਂ ਆਈਸਕ੍ਰੀਮ ਤਾਂ ਬਿਲਕੁਲ ਏਅਰ ਟਾਈਟ ਕੰਟੇਨਰ ਦੇ ਵਿੱਚ ਹੀ ਹੈ ਜਿਹੜੀ ਬਣਨ ਵਾਸਤੇ ਰੱਖਣੀ ਹੈ। ਚੰਗੀ ਤਰ੍ਹਾਂ ਜਿਹੜਾ ਢੱਕਣ ਨੂੰ ਤੁਸੀਂ ਬੰਦ ਕਰ ਦੇਣਾ ਗਾ। ਤੇ ਦੇਖੋ ਜੀ ਆਪਣੀ ਆਈਸਕ੍ਰੀਮ ਹੈ ਜਿਹੜੀ ਬਣ ਕੇ ਰੈਡੀ ਹੋ ਗਈ ਹੈ। ਤੁਸੀਂ ਇਹਨੂੰ ਚਮਚ ਦੀ ਮਦਦ ਨਾਲ ਕੌਲੀ 'ਚ ਵੀ ਹੈ ਜਿਹੜਾ ਸਰਵ ਕਰ ਸਕਦੇ ਹੋ ਕਿਸੇ ਪਲੇਟ ਦੇ ਵਿੱਚ। ਤੇ ਇਸ ਤਰ੍ਹਾਂ ਵੀ ਮੈਂ ਤੁਹਾਨੂੰ ਇਹਦੀ ਕਟਿੰਗ ਹੈ ਜਿਹੜੀ ਕਰਕੇ ਦਿਖਾਉਣੀ ਹੈ ਵੀ ਜਿਹੜਾ ਇਹਦਾ ਟੈਕਸਚਰ ਹੈ ਕਿੰਨਾ ਵਧੀਆ ਬਣਿਆ ਤੇ ਕਿੰਨੀ ਸੌਫਟ ਬਣਦੀ ਹੈ ਇਹ, ਤੇ ਖਾਣ ਵਿੱਚ ਤਾਂ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਇਹਨੂੰ ਥੋੜ੍ਹਾ ਜਿਹਾ ਵੀ ਇਹਦਾ ਕਲਰ ਹੈ ਜਿਹੜਾ ਡਾਰਕ ਚਾਹੁੰਦੇ ਹੋ ਤਾਂ ਤੁਸੀਂ ਇਹਦੇ ਵਿੱਚ ਹੈ ਜਿਹੜਾ ਮੈਂਗੋ ਕਲਰ ਯਾਨੀ ਕਿ ਯੈਲੋ ਕਲਰ ਵੀ ਐਡ ਕਰ ਸਕਦੇ ਹੋ। ਪਰ ਨੈਚੁਰਲ ਕਲਰ ਦੀ ਇਸ ਤਰ੍ਹਾਂ ਵੀ ਇਹ ਬਹੁਤ ਸੋਹਣੀ ਲੱਗਦੀ ਹੈ ਤੇ ਬਹੁਤ ਵਧੀਆ ਬਣਦੀ ਹੈ। ਦੇਖੋ ਕਿੰਨੀ ਆਸਾਨੀ ਨਾਲ ਆਪਾਂ ਕੱਟ ਰਹੇ ਹਾਂ ਨਾਈਫ ਦੀ ਮਦਦ ਨਾਲ, ਕਿੰਨੇ ਵਧੀਆ ਪੀਸ ਕੱਟੇ ਗਏ ਆ। ਸੋ ਇੰਨੀ ਜ਼ਿਆਦਾ ਇਹ ਸੌਫਟ ਆਈਸਕ੍ਰੀਮ ਬਣ ਜਾਂਦੀ ਹੈ ਤੇ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਖਾਣ ਦੇ ਵਿੱਚ। ਤੇ ਜੇਕਰ ਤੁਹਾਨੂੰ ਮੇਰੀ ਇਹ ਆਈਸਕ੍ਰੀਮ ਦੀ ਰੈਸਪੀ ਵਧੀਆ ਲੱਗੀ ਜੀ ਤਾਂ ਜ਼ਰੂਰ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ, ਤੇ ਆਪਣੇ ਘਰੇ ਹੈ ਜਿਹੜਾ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਿਓ ਇਸ ਤਰੀਕੇ ਨਾਲ। ਬਹੁਤ ਹੀ ਈਜ਼ੀ ਹੈ ਤੇ ਬਹੁਤ ਹੀ ਆਸਾਨ ਤਰੀਕੇ ਨਾਲ ਜਿਹੜੀ ਆਪਾਂ ਮੈਂਗੋ ਆਈਸਕ੍ਰੀਮ ਘਰ ਵਿੱਚ ਹੈ ਬਣਾ ਸਕਦੇ ਹਾਂ। ਤੇ ਥੈਂਕ ਯੂ ਸੋ ਮਚ ਜੀ ਤੁਹਾਡਾ ਸਾਰਿਆਂ ਦਾ ਮੇਰੀ ਵੀਡੀਓ ਦੇਖਣ ਵਾਸਤੇ। ਆਪਾਂ ਫਿਰ ਮਿਲਾਂਗੇ ਕਿਸੇ ਵਧੀਆ ਜੀ ਰੈਸਪੀ ਦੇ ਨਾਲ।